भाई गुरशरण सिंह जी लुधियाना वालियां दी रस भिन्नी आवाज विच हर वेले कथा कीर्तन अते सिमरन दा आनंद मानन लई भाई गुरशरण सिंह जी ऑफिशियल चैनल यूट्यूब नू सब्सक्राइब करो अते नवे कीर्तन वीडियोस लई बेल आइकन नू जरूर दबाओ अते ऑल नू सिलेक्ट करो। इस नाल हर नवे वीडियो दा नोटिफिकेशन आप जी दे मोबाइल ते आएगा, फिर तुसी उस दा आनंद माण सकदे हो। भाई वीर सिंह जी सत्संग दे विच आए, संत सज्जन सिंह जी विचारां कर रहे सन, संगत बैठी है। संत सज्जन सिंह जी ये उन्होंने जिक्र च आया, भाई वीर सिंह के जिक्र च। जो भाई वीर सिंह जी आए बड़ी आत्मक उडारी सी जी, भाई वीर सिंह जी की कोई छोटी बात नहीं सी। गुरु ग्रंथ साहब महाराज के स्टीक भी उन्होंने, अर्थ भी लिखे ने महाराज के, गुरु ग्रंथ साहब महाराज के, और बड़िया ऐसा किताबा कद गुरु नानक चमत्कार पढ़ो सत्संग आओ। गुरु नानक साहब न साक्षात सामने खड़ा कर दें, लिखत च इन्नी जान है, इन्नी जान। जदों भाई वीर सिंह जी संगत से आए ना तो संत सज्जन सिंह जी कथा करते, कथा कथा दे विच ना भाई वीर सिंह जी का जिक्र ला दिता। सामने बैठे ने भाई वीर सिंह जी तो जिक्र ला दिता, उन्हां दी तारीफ कर दिती। श्री गुरु ग्रंथ साहब महाराज का प्रकाश है, संगत बैठी और जिक्र कर दिता, उन्हां दा वड्याई कर दिती। भाई वीर सिंह जी चुप बोले कुछ नहीं, अंदरों दुखी, अंदरों तलखी मची हुई है। और साड़ी कोई संगत जे महिमा करे तारीफ करे बंदा खुश होता, भाई मेरी गल की है, स्टेज तो मेरी गल की, मेरा नाम लिया, इदा जोड़ा हो जाता। तो भाई वीर सिंह जी का सीस झुकता जा रहा। दूजा दिन चढ़िया, हुण दूजे दिन सत्संगत जदों संत सज्जन सिंह जी नूं मिले ना, ते कुछ शरीर नाल बैठे ने संत सज्जन सिंह जी, ते महापुरखां नूं ना हाथ बन के कहण लगे, कहिंदे महापुरखो कल बहुत वड्याई तुसीं दे दित्ती, कहिंदे रात सो नहीं सके हो, कहिंदे अज मैं तुहानूं अपनी औकात दसण आया, मैं कौण आ, ध्यान देना, अज मैं तुहानूं अपनी औकात दसण आया, मैं कौण आ, सिरे की पढ़ाई, सिरे की बंदगी, प्रेमा भगती है जी, तो कहिंदे मैं तुहानूं औकात दसण आया। कहिंदे एक सेठ उन्हें ठंडी छबील लाई, तो उस छबील दे विच एक नौकर नूं बिठा दिता, छबील का इंतजाम किया, बर्फ पानी टब सारा समान एकत्र किया, नौकर नूं बिठा दिता, तू जल पला। कहिंदे दसो हुण वड्याई किहदी है, नौकर दी कि ओ मालक दी? आखो सतनाम। कहिंदे ओ मालक चाहे उन्हूं चुक के दफा करे तो दूजे नौकर नूं बिठा दे, दूजे नूं चुक के दफा करे तो तीजे नूं बिठा दे, वे मालक दी वड्याई, नौकर दी काहदी वड्याई? कहिंदे महापुरखो आ गुरु नानक जिहदी बाणी, जिहदियां असीसां, जिहदियां दयालता, जिहदे सिर ते छज्जू झीवर दे सिर ते छड़ी रख दित्ती, खल मूर्ख ते पंडित करबो कर दित्ता, वड्याई किहदी? वड्याई तां मेरे साहिब। कहिंदे मेरे वर्गे कई तुरे फिरदे ने कई, ये तां गुरु ने हाथ रखिया होया, ते अज भाई वीर सिंह कुछ लिख सकदा है, आखो सतनाम। अज भाई वीर सिंह कहिंदे कुछ लिख सकदा है, कहिंदे महापुरखो ये मन बहुत शरारती है, बहुत चंद्रा है, इनू तो बहाना चाहिदा होंदा फुलण दा, इनू तो बहाना चाहिदा होंदा भुंतरन दा, भुंतर जांदा जी। जदों साडी वड्याई आउंदी तां दसो ये मन की हालत की होंदी है, दसो की होंदी? और चौड़ा हो जाता है, और शेर हो जाता है। हाँ जी हाँ जी हाँ जी। कहिंदे नाना इनू पट्ठे नहीं पाने, इनू पट्ठे नहीं पाने, ये जे चौड़ा हो गया बड़ा औखा करेगा मैनू, आखो सतनाम।
ਕਹਿੰਦੇ ਵਡਿਆਈ ਮਾਲਕ ਦੀ ਹੈ, ਜੇ ਮੇਰੇ ਕੋਲੋਂ ਸੇਵਾ ਨਾ ਲੈ ਕੇ ਕਿਸੇ ਹੋਰ ਕੋਲ ਲੈ ਲੈਂਦੇ ਦੱਸੋ ਫਿਰ ਇਹ ਭਾਈ ਵੀਰ ਸਿੰਘ ਦੀ ਕੀ ਔਕਾਤ ਸੀ। ਆਖੋ ਸਤਨਾਮ। ਆਹ ਪੜ੍ਹਾਈ ਅਸੀਂ ਪੜ੍ਹਨੀ, ਆਹ ਪੜ੍ਹਾਈ ਸਾਧ ਸੰਗ ਜਾਂਕਾ ਮਿਟੇ ਆਪਸ ਕੋ ਜੋ ਜਾਣੇ ਨੀਚਾ ਸੋ ਗਣੀਏ ਸਾਤੇ ਉੱਚਾ। ਆਪਸ ਕੋ ਜੋ ਜਾਣੇ ਨੀਚਾ ਸੋ ਗਣੀਏ ਸਾਤੇ ਉੱਚਾ। ਆ ਪੜ੍ਹਾਈ ਪੜ੍ਹਨੀ ਅਸੀਂ ਸੱਸ, ਆ ਪੜ੍ਹਾਈ। ਮੈਨੂੰ ਅੱਜ ਵੀ ਧਿਆਨ ਹੈ, ਦਾਸਨਾ ਹਸਪਤਾਲ ਦੇ ਬਾਹਰ ਖੜਾ ਸੀ, ਤੁਹਾਡੀ ਬਖਸ਼ਿਸ਼ ਦੇ ਨਾਲ ਗੁਰਦੇਵ ਸਿਰ ਦੇ ਹੱਥ ਰੱਖ ਕੇ। ਆਪ ਜੀ ਨੂੰ ਪਤਾ ਹੀ ਹੈ ਤਿੰਨ ਹਸਪਤਾਲਾਂ ਦੀ ਸੇਵਾ ਸਾਹਿਬ ਲੈ ਰਹੇ ਨੇ, ਕਿਸੇ ਕੰਮ ਕਰਕੇ ਮੈਨੂੰ ਹਸਪਤਾਲ ਜਾਣਾ ਪਿਆ ਤੇ ਹਸਪਤਾਲ ਦਾਸ ਬਾਹਰ ਖੜਾ ਸੀ ਆਪਣੇ ਦੋ ਇੰਟਰਸਟੀਆਂ ਦੇ ਨਾਲ। ਇੱਕ ਬਿਰਧ ਮਾਤਾ ਅੰਦਰੋਂ ਬਾਹਰ ਆਈ, ਸੁਣਿਓ ਧਿਆਨ ਸੱਸ, ਅੰਦਰੋਂ ਬਾਹਰ ਉਹਨੂੰ ਨਾ ਕੋਈ ਸਹਿਜਧਾਰੀ ਪਿਆਰਾ ਉਹਨੂੰ ਲੈ ਕੇ ਆ ਰਿਹਾ ਸੀ ਤੇ ਮਾਤਾ ਨੂੰ ਵੇਖ ਕੇ ਪਤਾ ਲੱਗ ਰਿਹਾ ਬੜੀ ਬਿਰਧ ਸੀ, ਬੜੀ ਬਿਰਧ, ਕੱਪੜੇ ਵੀ ਬਹੁਤ, ਮਤਲਬ ਲੱਗਦਾ ਹੀ ਸੀ ਕਿ ਬਹੁਤ ਜ਼ਿਆਦਾ ਗਰੀਬ, ਬਹੁਤ ਜ਼ਿਆਦਾ ਗਰੀਬ। ਅੱਖਾਂ ਦਾ ਓਪਰੇਸ਼ਨ ਹੋਇਆ ਸੀ ਹਸਪਤਾਲ ਤੇ ਜਦੋਂ ਹਸਪਤਾਲ ਤੋਂ ਉਹ ਬਾਹਰ ਨਿਕਲਦੇ ਪਏ ਨਾ ਤਾਂ ਉਹ ਸਹਿਜਧਾਰੀ ਗੁਰਮੁਖ ਪਿਆਰੇ ਦੀ ਨਜ਼ਰ ਦਾਸ ਤੇ ਪੈ ਗਈ ਤੇ ਉਹ ਮਾਤਾ ਨੂੰ ਕਹਿਣ ਲੱਗੇ, ਕਹਿੰਦੇ ਮਾਤਾ ਤੂੰ ਪੁੱਛਦੀ ਸੈਨ ਭਾਈ ਸਾਹਿਬ ਬਾਰੇ, ਕਹਿੰਦੇ ਉਹ ਸਾਹਮਣੇ ਖੜੇ ਨਹੀਂ, ਉਹ ਚਲਾਉਂਦੇ ਪਏ ਹਸਪਤਾਲ, ਉਹਨੇ ਮੇਰੇ ਵੱਲ ਇਸ਼ਾਰਾ ਕਰਕੇ ਉਹ ਚਲਾਉਂਦੇ ਹਸਪਤਾਲ। ਕਹਿੰਦੇ ਚੱਲ ਬੱਚਿਆ ਲੈ ਚੱਲ। ਉਹ ਮਾਤਾ ਨਾ ਦਾਸ ਵੱਲ ਆ ਰਹੀ, ਮੈਂ ਵੇਖ ਤਾਂ ਲਿਆ ਸੀ ਬਈ ਉਹਨੇ ਇਸ਼ਾਰਾ ਕੀਤਾ ਤੇ ਆ ਰਹੇ ਤੇ ਜਦੋਂ ਕੋਲ ਆਈ ਮਾਤਾ ਕਹਿੰਦੇ ਬੱਚਿਆ ਤੂੰ ਹਸਪਤਾਲ ਚਲਾ ਰਹੀ। ਜਦੋਂ ਉਹਨੇ ਇੰਨੀ ਗੱਲ ਕਹੀ ਨਾ ਤੂੰ ਹਸਪਤਾਲ ਚਲਾ ਰਿਹਾ, ਉਹ ਮੈਂ ਕਿਹਾ ਮੈਨੂੰ ਬਖਸ਼ ਲਓ ਜੀ, ਕਾਲੀ ਪਰਚੇ ਪੈ ਜਾਣੇ ਨੇ। ਮੈਂ ਨਾ ਮਾਤਾ ਤੁਸੀਂ ਚਲਾ ਰਹੇ ਹੋ, ਇਹ ਸੰਗਤਾਂ ਚਲਾ ਰਹੀਆਂ ਨੇ, ਆਪ ਜੀ ਮਿਹਰਾਂ ਕਰਦੇ ਹੋ ਤੇ ਹਸਪਤਾਲ। ਉਹ ਨਹੀਂ ਬੱਚਿਆ ਏਦਾਂ ਬੜਾ ਨੇਕ ਕੰਮ, ਬੜਾ ਬੜਾ ਉਹਨੇ ਬੋਲਿਆ। ਕਹਿੰਦੇ ਮੈਂ ਇੱਥੋਂ ਓਪਰੇਸ਼ਨ ਕਰਾਇਆ, ਕਹਿੰਦੇ ਮੈਂ ਇੱਥੋਂ ਓਪਰੇਸ਼ਨ ਕਰਾਇਆ। ਬੋਲਦਿਆਂ ਬੋਲਦਿਆਂ ਉਹ ਮਾਈ ਰੋਪੀ, ਮੈਂ ਗੁਰੂ ਦੀ ਜੂਰੀ ਦੱਸ ਰਿਹਾ ਜੀ, ਮਾਈ ਰੋਪੀ। ਮੈਂ ਕਿਹਾ ਮਾਤਾ ਰੋਂਦੇ ਕਿਉਂ? ਕਹਿੰਦੇ ਮੇਰੇ ਪੁੱਤਰ ਨੇ ਮੇਰੀ ਸਾਰ ਨਹੀਂ ਪੁੱਛੀ, ਮੇਰੀ ਨੂੰਹ ਨੇ ਮੁੱਖ ਮੋੜ, ਮੈਨੂੰ ਦੇਖਣੋਂ ਹਟ ਗਿਆ। ਮੋਤੀਆ ਪੱਕਦਾ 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 ਇੰਨਾ ਪੱਕ ਗਿਆ ਕਿ ਨਜ਼ਰ ਕੱਖ ਨਾ ਆਵੇ, ਨੇੜੇ ਦੀ ਚੀਜ਼ ਵੀ ਕਹਿੰਦੇ ਮੈਨੂੰ ਕੱਖ ਨਜ਼ਰ, ਬੜੀ ਔਖੀ ਹੋਈ। ਕਹਿੰਦੇ ਫਿਰ ਮੈਨੂੰ ਕਿਸੇ ਨੇ ਦੱਸਿਆ ਕਿ ਭਾਈ ਦਿਆ ਸਿੰਘ ਜੀ ਚੈਰੀਟੇਬਲ ਹਸਪਤਾਲ ਇੱਥੇ ਜਾਓ, ਮਾਤਾ ਫ੍ਰੀ ਓਪਰੇਸ਼ਨ ਕਰ ਦਿੰਦੇ ਆ। ਕਹਿੰਦੇ ਮੇਰੇ ਕੋਲ ਤਾਂ ਦਮੜਾ ਹੀ ਨਹੀਂ, ਮੇਰੇ ਕੋਲ ਤਾਂ ਦਮੜਾ ਨਹੀਂ। ਕਹਿੰਦੇ ਮੈਂ ਇੱਥੇ ਆਈ, ਬੱਚਿਆ ਫ੍ਰੀ ਚੈੱਕਅਪ ਹੋ ਗਿਆ, ਫ੍ਰੀ ਓਪਰੇਸ਼ਨ ਹੋ ਗਿਆ, ਆਹ ਦੇਖ ਐਡਾ ਭਰ ਕੇ ਮੈਨੂੰ ਦਵਾਈਆਂ ਵੀ ਦੇ ਦਿੱਤੀ। ਤੇ ਮੈਂ ਕਿਹਾ ਮਾਤਾ ਹੁਣ ਨਜ਼ਰ ਆਉਂਦਾ? ਕਹਿੰਦੇ ਬੱਚਿਆ ਦੂਰ ਦੂਰ ਤੱਕ ਨਜ਼ਰ ਆਉਂਦਾ, ਦੂਰ ਦੂਰ ਤੱਕ ਨਜ਼ਰ ਆਉਂਦਾ। ਹੁਣ ਦਾਸ ਨੂੰ ਕਾਹਲੀ ਸੀ, ਦੋ ਚਾਰ ਸਰੀਰ ਖੜੇ ਨੇ, ਕੋਈ ਵਿਚਾਰ ਜ਼ਰੂਰੀ ਚੱਲ ਰਹੀ ਸੀ। ਮੈਂ ਚਾਹੁੰਦਾ ਸੀ ਕਿ ਹੁਣ ਬੀਬੀ ਚਲੋ ਹੋ ਗਿਆ ਕੰਮ ਖਤਮ ਤੇ ਤੁਰੇ ਫਿਰ ਬੀਬੀ। ਤੇ ਮੈਂ ਕਿਹਾ ਮਾਤਾ ਜੀ ਵੀ ਚਲੋ ਗੁਰੂ ਨਾਨਕ ਨੇ ਕਿਰਪਾ ਕੀਤੀ, ਤੁਹਾਡੀ ਨਿਗਾਹ ਆ ਗਈ, ਵੀ ਠੀਕ ਹੈ, ਚਲੋ ਸ਼ੁਕਰ ਹੈ ਸੱਚੇ ਪਾਤਸ਼ਾਹ ਦਾ। ਦਾਸ ਨੇ ਇੱਦਾਂ ਗੱਲ ਆਪਣੇ ਵੱਲੋਂ ਖਤਮ ਕਰਨੀ ਚਾਹੀ। ਉਹ ਬੀਬੀ ਮੈਨੂੰ ਕਹਿਣ ਲੱਗੀ, ਕਹਿੰਦੇ ਬੱਚਿਆ ਇੱਧਰ। ਮੈਂ ਦੋ ਚਾਰ ਕਦਮ ਅੱਗੇ ਹੋਇਆ, ਮਾਤਾ ਦੇ ਕੋਲ ਪਹੁੰਚਿਆ, ਇੱਦਾਂ ਮੇਰੇ ਸਿਰ 'ਤੇ ਹੱਥ ਰੱਖ ਦਿੱਤਾ ਅਤੇ ਸਾਧ ਸੰਗਤ ਉਹ ਬੋਲ ਬੋਲੇ, ਉਹ ਬੋਲ ਬੋਲੇ, ਮਤਲਬ ਉੱਥੇ ਖੜੇ ਖੜੇ ਸਾਧ ਸੰਗਤ, ਬੜੀ ਮੁਸ਼ਕਲ ਮੈਨੂੰ ਆਪਣਾ ਰੋਣਾ ਰੋਕਣਾ ਪਿਆ, ਧਿਆਨ ਦੇਣਾ। ਮੈਂ ਮਾਤਾ ਨੂੰ ਫਿਰ ਇੱਦਾਂ ਹੱਥ ਪਕੜ ਕੇ, ਮੈਂ ਮਾਤਾ ਤੇਰਾ ਕੰਮ ਹੋ ਗਿਆ, ਤੁਸੀਂ ਜਾਓ ਜਾਓ। ਸਾਧ ਸੰਗਤ ਮੀਟਿੰਗ ਛੱਡੀ, ਮੈਂ ਗੱਡੀ 'ਚ ਬੈਠਾ, ਡੈਸ਼ਬੋਰਡ 'ਤੇ ਨਾ ਗੁਰੂ ਨਾਨਕ ਸਾਹਿਬ ਦਾ ਸਰੂਪ ਲੱਗਿਆ, ਉੱਥੇ ਜਾ ਕੇ ਮੈਂ ਸਿਰ ਸੁੱਟਿਆ, ਮੇਰਾ ਉੱਥੇ ਰੋਣ ਨਿਕਲਿਆ ਤੇ ਮੈਂ ਗੁਰੂ ਨਾਨਕ ਸਾਹਿਬ ਦਾ ਸ਼ੁਕਰਾਨਾ ਕੀਤਾ, ਸੱਚਿਆ ਪਾਤਸ਼ਾਹ ਇਹ ਮੇਰੀ ਵਡਿਆਈ ਕਰੀ, ਇਹ ਮੈਨੂੰ ਮਾਣ ਦੇ,
ਜੇ ਇਹ ਸੇਵਾ ਤੁਸੀਂ ਕਿਸੇ ਹੋਰ ਕੋਲ ਲੈਂਦੇ ਤੇ ਭਾਈ ਗੁਰਸ਼ਰਨ ਸਿੰਘ ਦੀ ਕੀ ਔਕਾਤ ਸੀ? ਆਖੋ ਸਤਨਾਮ, ਕੀ ਔਕਾਤ ਭਾਈ ਗੁਰਸ਼ਰਨ ਸਿੰਘ ਦੀ ਕੀ ਔਕਾਤ ਸੀ? ਇਹ ਤਾਂ ਸਾਹਿਬਾ ਸੇਵਾ ਲੈ ਰਹੇ ਹੋ, ਬਖਸ਼ਿਸ਼ ਕਰ ਰਹੇ ਹੋ, ਬਸ ਗਰੀਬ ਨਿਵਾਜ ਇਹ ਰਹਿਮਤਾਂ ਬਣਾਈ ਰੱਖਣਾ। ਆਖੋ ਸਤਨਾਮ, ਆ ਇਹ ਪੜ੍ਹਾਈ ਗੁਰੂ ਨਾਨਕ ਦੇ ਘਰੋਂ ਸਾਨੂੰ ਪੜ੍ਹਾਈ ਜਾਂਦੀ। ਜੇ ਗੁਰੂ ਨਾਨਕ ਸੇਵਾ ਲੈਂਦੇ ਨੇ ਨਾ ਤੁਹਾਡੇ ਕੋਲੋਂ ਤੇ ਪਿਆਰਿਓ ਮਨ ਨੀਵਾਂ ਕਰਕੇ, ਮਨ ਨੀਵਾਂ ਕਰ, ਸਭ ਕੁਝ ਤੇਰੇ ਸਰੀਰ ਵੱਲੋਂ ਹੀ ਹੋਣਾ, ਸਭ ਕੁਝ ਇਸ ਸਰੀਰ ਕੋਲੋਂ ਹੀ ਹੋਏਗਾ, ਪਰ ਸਰੀਰ ਕੋਲੋਂ ਕਰਵਾ ਕੋਈ ਹੋਰ ਰਿਹਾ। ਆਖੋ ਸਤਨਾਮ, ਕਰਵਾ ਕੋਈ ਹੋਰ। अगर तुहानू ए वीडियो वधिया लगी है तां लाइक करो अते अग्गे शेयर जरूर करो जी।